ਸੈੱਟ ਸੂਟ ਦੇਣਾ ਮੈਨੂੰ ਤੂੰ ਰਹਿਣ ਦੇ ਮੈਂ ਚਲਾਉਣਾ ਹੀ ਚਲਾਉਣਾ ਛੱਡ ਆ ਬੜੀ ਬੜੀ ਗਾਹੀ ਇੱਕ ਦਾ ਅੱਜ ਨਾ ਦਿਲ ਬੰਦ ਹੋ ਜਾਊਗਾ ਬ੍ਰੇਕ ਤਾਂ ਸਟਾਰਟ ਹੋ ਜਾਊਗਾ ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਮੈਨੂੰ ਛੇਤੀ ਦੇ ਡਰਾਈਵਰ ਹੀ ਸਿਖਾ ਬੇਬੇ ਯੂ ਵਾਂਟ ਟੂ ਟੇਕ ਰਾਈਡ ਔਨ ਥਿਸ ਨਿਊ ਬਾਈਕ ਜੈ ਜੈ ਲਕਾਸ ਓ ਮਾਈ ਗੋਡ ਤੇ ਬੇਬੇ ਵਧਾਈਆਂ ਦੇ ਦੋ ਸਾਰਿਆਂ ਨੂੰ ਸਾਰਿਆਂ ਨੂੰ ਮੁਬਾਰਕਾਂ ਜੀ ਨਵੇਂ ਮੋਟਰਸਾਈਕਲ ਦੀਆਂ ਤੇ ਦਿਖਾ ਦਿੱਤਾ ਜਾਵੇ ਨਵਾਂ ਮੋਟਰਸਾਈਕਲ ਦਾ ਗੋ ਕੰਗ੍ਰੈਚੁਲੇਸ਼ਨਸ ਅਸੀਂ ਨਵਾਂ ਮੋਟਰਸਾਈਕਲ ਲੈਣਾ ਮੇਰਾ ਨੀ ਮਨ ਲੋਚਦਾ ਮੈਂ ਇੱਕੋ ਹੀ ਹੂਟਾ ਲੈਣਾ ਮੇਰਾ ਨੀ ਮਨ ਲੋਚਦਾ ਸੋ ਪ੍ਰਮਾਤਮਾ ਦਾ ਸ਼ੁਕਰ ਸ਼ੁਕਰ ਹੈ ਮਹਾਰਾਜ ਤੇਰੀ ਹੈਗਾ ਭਾਵੇਂ ਪੁਰਾਣਾ ਪਰ ਸਾਡੇ ਲਈ ਨਵਾਂ ਨਵਾਂ ਮੋਟਰਸਾਈਕਲ ਲੈ ਕੇ ਆਂਦਾ ਬੜੇ ਟਾਈਮ ਦੇ ਲੱਭਦੇ ਫਿਰਦੇ ਸੀ ਕਿ ਸੈਕਿੰਡ ਹੈਂਡ ਨਵਿਆਂ ਵਰਗਾ ਮੋਟਰਸਾਈਕਲ ਲੈਣਾ ਸੋ ਫਾਈਨਲੀ ਲੈਣ ਦਾ ਸ਼ੁਕਰ ਹੈ ਪ੍ਰਮਾਤਮਾ ਦਾ ਸ਼ੁਕਰ ਹੈ ਮਹਾਰਾਜ ਤੇ ਬੇਬੇ ਕਹੋ ਸਾਰਿਆਂ ਨੂੰ ਕਹੋ ਵਧਾਈਆਂ ਦੇ ਦਿਓ ਸਾਰਿਆਂ ਨੂੰ ਵਧਾਈਆਂ ਸਾਨੂੰ ਸਾਰੇ ਵਧਾਈਆਂ ਦਿਓ ਮੁਬਾਰਕਾਂ ਕੰਗ੍ਰੈਚੁਲੇਸ਼ਨਸ ਆ ਨਹੀਂ ਮੈਨੂੰ ਆਉਣਾ ਲੋਕੇਸ਼ਨ ਕਿਸ਼ ਐ ਕਲੇਸ਼ਨ ਕੀ ਕੰਗ੍ਰੈਚੁਲੇਸ਼ਨ ਮੇਰਾ ਚਿੱਤ ਕਰਦਾ ਵੀ ਮੈਂ ਮੋਟਰਸਾਈਕਲ ਤੇ ਹੂਟਾ ਲੈਣਾ ਹੀ ਲੈਣਾ ਮੋਟਰ ਤੇ ਮੈਂ ਜਾਣਾ ਹੀ ਜਾਣਾ ਮੋਟਰਸਾਈਕਲ ਤੇ ਗੱਡੀਆਂ ਤਾਂ ਦੋ ਖੜੀਆਂ ਪਰ ਮੈਂ ਜਾਣਾ ਮੋਟਰਸਾਈਕਲ ਤੇ ਆ ਬੇਬੇ ਜੀ ਡੈਗ ਵੀ ਐ ਤੂੰ ਫੇਰ ਡੈਗ ਵੀ ਦੇਖੇ ਇਧਰ ਡਿੱਗ ਵੀ ਤਾਂ ਫੈਲੇ ਬਸ ਡੇਪੋ ਉਧਰ ਡਿੱਗ ਇਧਰ ਆ ਜੂ ਐ ਸੱਟ ਸੁਟਣਾ ਵਾ ਨਹੀਂ ਛੱਡ ਵਾਈ ਜੀ ਐ ਨੇ ਥੋੜੇ ਮੋਟਰਸਾਈਕਲ ਤੇ ਤਾਂ ਬੈਠ ਜਾ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਬੈਠੇ ਨੂੰ ਬਾਬਾ ਜੀ ਹੁਣ ਥੋੜਾ ਜਿਹਾ ਹੀ ਰਹਿ ਮੈਂ ਬੇਬੇ ਵਿਰਕਾਂ ਤੇ ਮੋਟਰਸਾਈਕਲ ਤੇ ਆਉਂਦੇ ਚਰੂਪਾ ਛੱਡ ਕੇ ਜਾਂਦਾ ਸੀ ਕਿੰਨੇ ਸਾਲ ਹੋ ਗਿਆ ਹੋ ਗਿਆ 10 15 ਸਾਲ ਦਾ 10 15 ਦਾ ਮੋਟਰਸਾਈਕਲ ਬੈਠਿਆ ਨੂੰ ਹੋਰ ਸੋ ਅੱਜ ਤੁਸੀਂ ਬੈਠਣਾ ਚਾਹੁੰਦੇ ਹੋ ਜ਼ਰੂਰ You wanna take a ride on this bike? ਹਾਂ ਚੱਲੀਏ ਫਿਰ ਚੱਲੀਏ ਫਿਰ ਚੱਲੋ ਕਿੱਥੇ ਜਾਣਾ ਹੂਟਾ ਕਿੱਥੇ ਲੈਣਾ ਆਪਾਂ ਮੋਟਰ ਤੇ ਜਾਣਾ ਹੈ ਮੋਟਰ ਤੇ ਚੱਲ ਕੇ ਸਾਈਕਲ ਤੇ ਚੜ ਕੇ ਮੋਟਰ ਤੇ ਚੱਲ ਜੇ ਡੱਗ ਡੁੱਗਵੇਂ ਪਏ ਤੇ ਕਿਹ ਚੱਲ ਘਾਗ ਡਿੱਗੂਗੀ ਕੋਈ ਨਹੀਂ ਨਾ ਕੋਈ ਗੱਲ ਨਹੀਂ ਗੱਲ ਘਰ ਚ ਹੀ ਰਹੂਗੀ ਆਸੇ ਪਾਸੇ ਆਪਾਂ ਜਾਣ ਨਹੀਂ ਦੇਣੇ ਜਾਣ ਨਹੀਂ ਦੇਣੇ ਚੱਲੀਏ ਫਿਰ ਬੇਬੇ ਚੱਲੋ ਚੱਲੋ ਬੇਬੇ ਮੈਂ ਕਹਿੰਦਾ ਰਹਿਣ ਦੇ ਮੋਟਰਸਾਈਕਲ ਦੇ ਹੋਰ ਸੱਚੀ ਡੱਗ ਪਏ ਤੇ ਆ ਤੂੰ ਐਵੇਂ ਨਾ ਬਹਾਨੇ ਨੇ ਮਾਰ ਜਣਾਉਣ ਦਾ ਮਾਰਾ ਡੰਡੀ ਤੇ ਜਾਵੇ ਮੋਟਰਸਾਈਕਲ ਮੈਂ ਚਲਾ ਕੇ ਜ਼ਰੂਰ ਲਿਜਾਣਾ ਬੁੜੀਆ ਕਾਰਾਂ ਚਲਾਈ ਫਿਰ ਕਹਿੰਦਾ ਮੈਨੂੰ ਮੋਟਰਸਾਈਕਲ ਵੱਡੀ ਚੀਜ਼ ਹੈ ਬੇਬੇ ਤੂੰ ਸੱਚੀ ਡੱਗ ਡੁੱਗ ਪੈਣਾ ਉਹ ਨਹੀਂ ਡੱਗਦੀ ਤੂੰ ਐਵੇਂ ਨਾ ਮੈਨੂੰ ਡਰਾ ਬਹਾਨੇ ਮਾਰੀ ਜਾਣਾ ਐਵੇਂ ਚਲਾਉਣਾ ਮੈਂ ਹਾਂ ਮੈਂ ਚਲਾਉਣਾ ਰੇਸ ਕਿੱਥੇ ਇਹਦੀ ਰੇਸਾਂ ਦੋਵੇਂ ਫੜੀ ਰੱਖਣੀਆਂ ਕਿ ਘੱਟ ਕਰ ਲਿਆ ਦੋ ਦੋ ਰੇਸਾਂ ਲੱਗੀਆਂ ਨਾ ਆਵੇ ਉਹ ਰੇਸ ਨਹੀਂ ਉਹਦੇ ਹੈਂਡਲ ਹੀ ਆ ਬ੍ਰੇਕ ਕਿੱਥੇ ਇਹਦੀ ਬ੍ਰੇਕਾਂ ਤਾਂ ਇਹਦੀਆਂ ਥੱਲੇ 12 ਕੱਕੇ ਕਿਤੇ ਚੜ ਜਾਾਂਗੇ ਮੌਜ ਨਾ ਚੱਲ ਖੇਤ ਜਾ ਕੇ ਪਤਾ ਲੱਗੂ ਉਹ ਬੇਬੇ ਮੈਂ ਕਹਿੰਦਾ ਛੱਡ ਪਰਾਂ ਰਹਿਣ ਦੇ ਨਹੀਂ ਤੈਨੂੰ ਚੱਪਲੀਆਂ ਦੀ ਤਾਂ ਨਹੀਂ ਘਰ ਜਾਣਾ ਜਾਣਾ ਮੈਂ ਹੂਟਾ ਲੈਣਾ ਲੈਣਾ ਕਾਹਤੇ ਬੂਟਾ ਲੈਣਾ ਮੋਟਰਸਾਈਕਲ ਤਾਂ ਗਿਆ ਮੋਟਰਸਾਈਕਲ ਚਲਾਉਣਾ ਆਉਂਦਾ ਹੈ ਆਹੋ ਕਿਵੇਂ ਚਲਾਈ ਕਿਵੇਂ ਚਲਾਈਦਾ ਐਂ ਕਰਕੇ ਚਲਾ ਲੈਣਾ ਐਂ ਕਰਕੇ ਕਿਵੇਂ ਐਂ ਕਰਕੇ ਬੈਠੇ ਹੀ ਰਹਿਣਾ ਉਹਦੇ ਤੇ ਕਿਹੜੇ ਲੱਤਾਂ ਮਾਰਨੀਆਂ ਪੈਣੀਆਂ ਮੈਂ ਲੱਤਾਂ ਕਿ ਰੇਸ ਨਹੀਂ ਉਹ ਬ੍ਰੇਕ ਨਹੀਂ ਲਾਉਣੀ ਜੀ ਕੀ ਕਰੀ ਜਾਈਦੀ ਉਹ ਗੇਅਰ ਨਹੀਂ ਪਾਉਣੇ ਨਹੀਂ ਉਹਦੇ ਤੇ ਕਿਹੜੇ ਗੇਅਰ ਹੁੰਦੇ ਉਹ ਆਟੋਮੈਟਿਕ ਹੀ ਉਹ ਆਟੋਮੈਟਿਕ ਹੁੰਦੇ ਆਪਾਂ ਕਿੱਥੇ ਆ ਗਏ ਹੁਣ ਹੁਣ ਆਪਾਂ ਖੇਤ ਆ ਗਏ ਨਜ਼ਾਰਾ ਆਇਆ ਬੜਾ ਨਜ਼ਾਰਾ ਆਇਆ ਮਗਰ ਬਹਿ ਕੇ ਮੋਟਰਸਾਈਕਲ ਲੈਣਾ ਮੇਰਾ ਨੀ ਮਨ ਲੋਚਦਾ ਮੈਂ ਇੱਕੋ ਹੀ ਹੂਟਾ ਲੈਣਾ ਮੈਂ ਇੱਕੋ ਹੂਟਾ ਲੈਣਾ ਚੱਲ ਹੁਣ ਮੇਰਾ ਚਲਾਉਣ ਨੂੰ ਜੀ ਕਰੀ ਜਾਂਦਾ ਮੈਂ ਚਲਾਉਣ ਲੱਗ ਪੈਣਾ ਹੁਣ ਤੂੰ ਪਿੱਛੇ ਬਹਿ ਜਾ ਰਹਿੰਦੇ ਬੇਬੇ ਸੈੱਟ ਦੇ ਨਹੀਂ ਛੱਡਦੀ ਕੋਈ ਨਹੀਂ ਹੁਣ ਜਾਜ ਆ ਗਈ ਮੈਨੂੰ ਮੈਂ ਬਹਿ ਗਈ ਮਗਰ ਕੀ ਜਾਜ ਕੀ ਆ ਗਈ ਮਗਰ ਬਹਿ ਗਈ ਤੂੰ ਮੇਰੇ ਵਾਂਗੂ ਕਿਵੇਂ
ਅੱਜ ਮੈਂ ਬੇਬੇ ਤੂੰ ਡੱਗ ਪੈਣਾ ਰਹਿਣ ਦੇ ਤੂੰ ਪੰਗਾ ਲੈ ਕਿਉਂ ਮੈਂ ਚਬਣਾ ਚਲਾਉਣਾ ਆ ਮੈਂ ਤਾਂ ਕਾਹ ਦੇ ਲਈ ਐਵੇਂ ਡੱਗ ਪਏਦੇ ਪਏ ਨਹੀਂ ਡੱਗ ਡੱਗ ਡਿਗਾ ਕਾਹ ਤੇ ਡਿਗਾ ਕੋਈ ਗੱਲ ਨਹੀਂ ਬੜਾ ਹੀ ਤੇ ਗੱਦੀ ਘਾਲ ਆ ਚੱਲ ਪਾਣੀ ਡਿੱਗ ਪਾ ਕੇ ਫੇਰ ਕੀ ਹੋ ਗਿਆ ਚਲਾਉਣਾ ਹੂੰ ਆਹੋ ਬੇਬੇ ਸੈੱਟ ਸੁੱਟ ਨਾ ਦੇ ਚੱਲ ਮੈਂ ਮਗਰ ਬੈਠੂੰਗਾ ਕਿ ਕੱਲੀ ਨੇ ਚਲਾਉਣਾ ਨਹੀਂ ਮੈਂ ਤੇ ਤੂੰ ਮੇਰੇ ਮਗਰ ਬੈਠ ਦੋ ਹੀ ਬਸ ਲੱਤਾ ਕਰਕੇ ਨਾ ਬਾਵੇਂ ਇੱਕ ਪਾਸੇ ਕਰਕੇ ਬਾਵੇਂ ਆਏ ਤੇਰੇ ਵਾਂਗੂ ਹਾਂ ਮੇਰੇ ਵਾਂਗੂ ਬਾਵੇਂ ਕਿਵੇਂ ਪੜਨਾ ਮੈਂ ਆਏ ਆਏ ਹਾਂ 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 ਤੇ ਹੱਥ ਕਿਵੇਂ ਪਾਉਂਗਾ ਮੈਂ ਤੈਨੂੰ ਹੱਥ ਨਾ ਪਾਵੇਂ ਮੈਂ ਤੂੰ ਤਾਂ ਜਾਜ ਜਾ ਤੈਨੂੰ ਤਾਂ ਜਾਜਾ ਮੈਂ ਤਾਂ ਅਣਜਾਣ ਬੰਦਾ ਮੈਂ ਪਹਿਲੀ ਵਾਰ ਦੇਖਣਾ ਚਲਾਉਣਾ ਹਾਂ ਮੈਂ ਚਲਾਉਣਾ ਥੱਲੇ ਨਜ਼ਾਰਾ ਪਹਿਲਾਂ ਦੱਸ ਬੇਬੇ ਸਾਰਿਆਂ ਨੂੰ ਬਹੁਤ ਨਜ਼ਾਰਾ ਆਇਆ ਨੇ ਖੇਤ ਆ ਕੇ ਨਜ਼ਾਰਾ ਆ ਗਿਆ ਨਾਲੇ ਮਗਰ ਬਹਿ ਕੇ ਮੋਟਰਸਾਈਕਲ ਤੇ ਬੜਾ ਹੀ ਨਜ਼ਾਰਾ ਕਿੰਨੇ ਸਾਲਾਂ ਬਾਅਦ ਮੋਟਰਸਾਈਕਲ ਤੇ ਬੈਠੀ ਆ 10 15 ਸਾਲ ਤਾਂ ਹੋ ਹੀ ਗਏ 10 15 ਸਾਲ ਹੋ ਗਏ ਬੇਬੇ ਮੋਟਰਸਾਈਕਲ ਬੈਠੇ ਨਾ ਅੱਜ ਫਾਈਨਲੀ ਔਨ ਨਿਊ ਬਾਈਕ ਹਾਂ ਨਿਊ ਬਾਈਕ ਆਇਆ ਬਾਈਕ ਆਈ ਬਾਈਕ ਛੱਡ ਛੁੱਟ ਦੇਣਾ ਮੈਨੂੰ ਤੂੰ ਰਹਿਣ ਦੇ ਪੰਗੇ ਮੈਂ ਚਲਾਉਣਾ ਹੀ ਚਲਾਉਣਾ ਛੱਡ ਸਟਾਰਟ ਕਰਨ ਦਾ ਪਤਾ ਕਿੱਥੋਂ ਆਉਣਾ ਮੈਂ ਆਹ ਚਾਬੀ ਵਿੱਚ ਹੀ ਪਈ ਆ ਦੇ ਇਹ ਆਟੋਮੈਟਿਕ ਥੋੜੀ ਹੋ ਜਾਣਾ ਉਹ ਚਾਬੀ ਹੈ ਵਿੱਚ ਹੈ ਚਾਬੀ ਉਹ ਮੈਨੂੰ ਮਾਤਾ ਡਰ ਲੱਗੀ ਆ ਨਹੀਂ ਡਰ ਲੱਗਦਾ ਕੁਛ ਨਹੀਂ ਹੁੰਦਾ ਮੈਂ ਚਲਾਉਣਾ ਚਲਾਉਣਾ ਅੱਗੇ ਚਲਾਉਣੀ ਰਹੀ ਆ ਤੇ ਤੂੰ ਤੇ ਆਏ ਜਾ ਨਹੀਂ ਹੁਣ ਤੇ ਸਿੱਖਣਾ ਆ ਜਿਵੇਂ ਬੇਬੇ ਕੋਲੇ ਹੈਵੀ ਲਾਇਸੈਂਸ ਹੁੰਦਾ ਟਰੱਕ ਚਲਾਉਂਦੀ ਬੇਬੇ ਤੇ ਐ ਬੈਠੀ ਜਿਵੇਂ ਧੂਮ ਤੇ ਬੈਠੀ ਹੁੰਦੀ ਬੇਬੇ ਮੈਨੂੰ ਡਰ ਲੱਗਦਾ ਸੱਚੀ ਤੇ ਨਹੀਂ ਮੈਂ ਚਲਾਉਣਾ ਜਦੋਂ ਤੇ ਬੈਠਾ ਤੂੰ ਨਾ ਡੋਲੇ ਤੂੰ ਨਾ ਛੱਡਦੀ ਮੈਨੂੰ ਜੇ ਮੈਂ ਉਤਰ ਗਿਆ ਤੂੰ ਸੱਟ ਡੈਗ ਪੈਣਾ ਕੋਈ ਨਹੀਂ ਕੁਛ ਨਹੀਂ ਹੁੰਦਾ ਤੂੰ ਉਤਰੀ ਨਾ ਉਤਰਨਾ ਨਹੀਂ ਕਰ ਤੂੰ ਨਾਲ ਬੈਠਾ ਰਹਿ ਨਾਲੇ ਬੇਬੇ ਡਰੀ ਜਾਂਦੀ ਨਾਲੇ ਕਹਿੰਦੀ ਚਲਾਉਣਾ ਬੇਬੇ ਤੇ ਪੂਰੀ ਧੂਮ ਵਾਲੀ ਫੀਲਿੰਗ ਲਈ ਬੇਬੇ ਅੱਗੇ ਕਦੇ ਚਲਾਇਆ ਤੂੰ ਮੋਟਰਸਾਈਕਲ ਪਹਿਲੀ ਵਾਰ ਚਲਾਉਣ ਲੱਗੀ ਨਵਾਂ ਹੀ ਹੁਣ ਲਿਆਂਦਾ ਤੇ ਹੁਣ ਹੀ ਚਲਾਉਣਾ ਸੀ ਤੇ ਜੇ ਮੈਨੂੰ ਸਿੱਟਿਆ ਫੇਰ ਤੂੰ ਨਾ ਡਿੱਗੀ ਤੂੰ ਹੱਥ ਪਾ ਲਈ ਮੈਨੂੰ ਨਾਲ ਮੈਨੂੰ ਮੈਂ ਵੀ ਡਿੱਗੂ ਯਾਰ ਬੇਬੇ ਕਿੱਦਾਂ ਦਾ ਫੀਲ ਹੋ ਰਿਹਾ ਕਿੱਦਾਂ ਦੀ ਫੀਲਿੰਗ ਆ ਦੇਖੋ ਤੂੰ ਖੇਤਾਂ ਦੇ ਵਿੱਚ ਮੋਟਰਸਾਈਕਲ ਪਈਆਂ ਦੇ ਵਿੱਚ ਚਲਾਉਣਾ ਜ਼ਰੂਰੀ ਹੈ ਸੜਕ ਤੇ ਤਾਂ ਨੰਗਿਆ ਹੀ ਨਹੀਂ ਜਾਂਦਾਗਾ ਜਿਹੜੇ ਹਿਸਾਬ ਨਾਲ ਤੂੰ ਟ੍ਰੇਨਿੰਗ ਕੀਤਾ ਮੈਨੂੰ ਲੱਗਦਾ ਝੋਨੇ ਚ ਪਾ ਕੇ ਬਾਪੂ ਨੇ ਤੈਨੂੰ ਕਾਹਤੋਂ ਨੀ ਸਿਖਾਇਆ ਮੋਟਰਸਾਈਕਲ ਤੇ ਬਾਪੂ ਆਪ ਨੀ ਸਿੱਖਿਆ ਤੇ ਮੈਨੂੰ ਕਿੱਥੋਂ ਸਿਖਾਉਣਾ ਸੀ ਉਹਨੇ ਬੇਬੇ ਪਹਿਲੀ ਵਾਰੀ ਬੇਬੇ ਉਂਝ ਦੱਸ ਫੀਲਿੰਗ ਕਿੱਦਾਂ ਦੀ ਆ ਰਹੀ ਹੈ ਬਹੁਤ ਸੋਹਣੀ ਆਈ ਖੇਤਾਂ ਦੇ ਵਿਚਾਲੇ ਪਈਆਂ ਜੀ ਸਿੱਖਣਾ ਚਾਹੀਦਾ ਛੜਕ ਤੇ ਨਹੀਂ ਜਾਣਾ ਚਾਹੀਦਾ ਛੜਕ ਤੇ ਕਾਹਤੋਂ ਨਹੀਂ ਸਿੱਖਣਾ ਚਾਹੀਦਾ ਉਹ ਛੜਕ ਵੱਜਦੀ ਬਹੁਤ ਹੈ ਹਾਂ ਤੇ ਆਪਣਾ ਪਤਾ ਨਹੀਂ ਆਪਾਂ ਕਿਹੜੇ ਬੰਨੇ ਨੂੰ ਕਰ ਦੇਣਾ ਹੈ ਹੁਣ ਪਤਾ ਨਹੀਂ ਨਾ ਬ੍ਰੇਕ ਕਿੱਧਰ ਨੂੰ ਨੱਪੀ ਜਾਣੀ ਆ ਆ ਆ ਬੇਬੇ ਹੈਗੀ ਬ੍ਰੇਕ ਆਹੋ ਮੈਨੂੰ ਪਤਾ ਆ ਆ ਕਲਚ ਆਹੋ ਅੱਛਾ ਇਹਦੇ ਕਲਚ ਨਾਲ ਕੀ ਹੋਣਾ ਭਾਵੇਂ ਇੱਕ ਕਲਚ ਨਾਲ ਚੱਲ ਬੰਦ ਹੋ ਜਾਊਗਾ ਬ੍ਰੇਕ ਨਾਲ ਸਟਾਰਟ ਹੋ ਜਾਊਗਾ ਬ੍ਰੇਕ ਨਾ ਰੋਕਣਾ ਇਹਦੇ ਨਾਲ ਗੇਅਰ ਚੇਂਜ ਕਰਨਾ ਆਹੋ ਵੀ ਚੱਲ ਇਹਨਾਂ ਰੋਕ ਲਾਂਗੇ ਘੁੱਟ ਕੇ ਫੜ ਲਾਂਗੇ ਦੋਵੇਂ ਹਾਂ ਹਾਂ ਚਲਾਈਏ ਫਿਰ ਚਲਾਓ ਚਲਾਓ ਰੈਡੀ ਸਟਾਰਟ ਇੰਡੀਆ ਗੋ ਇੰਡੀਆ ਗੋ ਹੁਣ ਮੋਟਰਸਾਈਕਲ ਸਟਾਰਟ ਹੋਣ ਲੱਗਾ ਓ ਚੀਕ ਇਹ ਤਾਂ ਹੋ ਉਹ ਬਸ ਚਾਬੀ ਟੁੱਟ ਜਾਣੀ ਮਾਰ ਕੇ ਕ ਪਹਿਲਾਂ ਹੀ ਨਹੀਂ ਉਹ ਮਾਰਨੀ ਚੱਲ ਗੇਅਰ ਪਾ ਦੇ ਬੇਬੇ ਥੱਲੋ ਬਹਿਣੇ ਥੱਲੋ ਪੈਰ ਤੂੰ ਪਾ ਮੈਂ ਇੱਥੇ ਮੇਰੇ ਪੈਰ ਨਹੀਂ ਉੱਪੜਦਾ ਗਾ ਬੇਬੇ ਹਾਂ ਮੈਨੂੰ ਡਰ ਲੱਗੀ ਜਾਂਦਾ ਰਹਿਣ ਦੇ ਕੋਈ ਡਰ ਨਹੀਂ ਲਾ ਮੈਂ ਚਲਾਉਣਾ ਚਲਾਣਾ ਛੱਡ ਚਲਾਈਏ ਚਲੋ ਓਏ ਰੇਤ ਪੋਲ ਨਾ ਦੇ ਦੀ ਬੇਬੇ ਰੇਤ ਨਾ ਦੇ ਦੀ ਚੰਗਾ ਨਹੀਂ ਮੈਂ ਆਖੇ ਰੱਖੇ ਆ ਹੌਲੀ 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 ਹੌਲੀ
ਬਸ ਕਰ ਯਾਰ ਡਿੱਗ ਪਾਂਗੇ ਐਵੇਂ ਨਹੀਂ ਡਿੱਗਦੇ ਨਾ ਹੌਲੀ ਹੌਲੀ ਚਲਾਈ ਚੱਲ ਹੋ ਬੇਬੇ ਡਿੱਗ ਪਾਂਗੇ ਯਾਰ ਚੱਲ ਉਤਰ ਜਾ ਫਿਰ ਤੂੰ ਉਤਰ ਜਾ ਮੈਂ ਬੈਠੀ ਰਹੀ ਆ ਤੇ ਫਿਰ ਤੂੰ ਡਿੱਗ ਪੈਣਾ ਹੀ ਨਹੀਂ ਡਿੱਗਦੀ ਹਾਰਨ ਮਾਰ ਕੇ ਤੋਂ ਵੱਜਦਾ ਆਵੇ ਇਹ ਇੱਥੇ ਇੱਥੇ ਆ ਰਿਹਾ ਇਹ ਓ ਯਾਕ ਰੋਡਿੰਗ ਹੋਣ ਲੱਗੀ ਬੇਬੇ ਬੇਬੇ ਜਿਵੇਂ ਸਕਾਰਪੀਓ ਦੀ ਆਪ ਆਫਰੋਡਿੰਗ ਕਰਾਈ ਹਾਂ ਅੱਗੇ ਚਕਾਈਏ ਇਸ ਤੋਂ ਨਹੀਂ ਨਹੀਂ ਰਹਿਣ ਦੇ ਮੈਂ ਪਾਣੀ ਦੇ ਸਿੱਟਣੇ ਸਟੰਟ ਕਰਾਈਏ ਮੋਟਰਸਾਈਕਲ ਆ ਗਿਆ ਜਦੋਂ ਮੈਂ ਤੇਰੇ ਮਗਰ ਬੈਠਾ ਮੈਨੂੰ ਇੰਨਾ ਡਰ ਲੱਗ ਰਿਹਾ ਸੀ ਨਾ ਮੈਂ ਦੱਸ ਹੀ ਨਹੀਂ ਸਕਦਾ ਮੈਨੂੰ ਤਾਂ ਪੂਰਾ ਡਰ ਨਹੀਂ ਸੀਗਾ ਡਰ ਤੇ ਮੈਨੂੰ ਸੀ ਜਿਹੜਾ ਵਿਚਾਰਾ ਹੈਂਡਲ ਵੀ ਸਾਰਾ ਬੇਬੇ ਆਏ ਹੋਗੇ ਬਹਿ ਗਈ ਜਿਵੇਂ ਹਾਰ ਲਏ ਤੇ ਚਲੋ ਜੀ ਨਹੀਂ ਬੇਬੇ ਪਹਿਲਾਂ ਦੱਸ ਕਿੱਦਾਂ ਲੱਗਾ ਸਾਰਾ ਮੈਨੂੰ ਤਾਂ ਬਹੁਤ ਫੀਲ ਲੱਗਾ ਬਹੁਤ ਸੋਹਣਾ ਲੱਗਾ ਮੇਰਾ ਜੀ ਮੋਟਰਸਾਈਕਲ ਆਇਆ ਤਾਂ ਮੈਂ ਮੋਟਰਸਾਈਕਲ ਤੇ ਬੈਠੀ ਦਿਲ ਖੁਸ਼ ਹੋ ਗਿਆ ਦਿਲ ਖੁਸ਼ ਹੋ ਗਿਆ ਪਰ ਨਾ ਇੱਕ ਗੱਲ ਹੈਗੀ ਮੋਟਰਸਾਈਕਲ ਦੇ ਨਾ ਜਿਵੇਂ ਖੇਤ ਖੂਤ ਖੁੱਲੀ ਹਵਾ ਉਦੋਂ ਠੰਡਾ ਇੰਨਾ ਘੈਂਟ ਸੀਨ ਉਹ ਕਾਰ ਤੇ ਵੀ ਨਹੀਂ ਆਉਂਦਾ ਨਹੀਂ ਆਉਂਦਾ ਕਾਰ ਤੇ ਕਿੱਥੇ ਵੀ ਯਾਰ ਇੰਨਾ ਹੋ ਜਾਈਦਾ ਹਾਂ ਕਾਰ ਤੇ ਤਾਂ ਬੰਦ ਹੋ ਜਾਈਦਾ ਮੋਟਰਸਾਈਕਲ ਤੇ ਖੁੱਲੇ ਨਹੀਂ ਜਾਣਾ ਨਹੀਂ ਬੇਬੇ ਪਹਿਲਾਂ ਤੂੰ ਸਾਈਕਲ ਤੇ ਚਲਾਇਆ ਹੋਊਗਾ ਛੋਟੇ ਹੁੰਦਿਆਂ ਸਾਈਕਲ ਨੂੰ ਪੁੱਤ ਕਾਹਦਾ ਚਲਾਉਣਾ ਸੀ ਸਾਈਕਲ ਤਾਂ ਮਿਲਦੇ ਨਹੀਂ ਸੀ ਹੁੰਦੇ ਗੇ ਉਹ ਸਾਈਕਲ ਵੀ ਨਹੀਂ ਚਲਾਇਆ ਤੇ ਸਾਈਕਲ ਵੀ ਨਹੀਂ ਚਲਾਇਆ ਹੁਣ ਮੋਟਰਸਾਈਕਲ ਆਇਆ ਤੇ ਹੋਰ ਚਲਾ ਲਿਆ ਅੱਛਾ ਪਹਿਲਾਂ ਕਦੇ ਕੈਂਚੀ ਕੁੰਚੀ ਵੀ ਨਹੀਂ ਚਲਾਇਆ ਨਾ ਕੈਂਚੀ ਨਹੀਂ ਪੈਡਲ ਨਹੀਂ ਮਾਰਨਾ ਆਉਂਦਾ ਸੀਗਾ ਅੱਛਾ ਤੁਰ ਕੇ ਜਾਂਦੇ ਹੁੰਦੇ ਤੁਰ ਕੇ ਜਾ ਵੜਦੇ ਯਾਰ ਪਹਿਲਾਂ ਦੇ ਜ਼ਮਾਨੇ ਵੇਖਿਆ ਬੇਬੇ ਕਿਵੇਂ ਦੇ ਹੁੰਦੇ ਸੀ ਹਨਾ ਬਹੁਤ ਸੋਹਣੇ ਜ਼ਮਾਨੇ ਹੁੰਦੇ ਸੀ ਅੱਗੇ ਨਾ ਗੱਡੀਆਂ ਤਾਂ ਹੀ ਬੰਦੇ ਉਹ ਰਹਿੰਦੇ ਤਾਂ ਬਿਮਾਰੀ ਨਹੀਂ ਸੀ ਲੱਗਦੀ ਕੋਈ ਹਾਂ ਵਧੀਆ ਰਹਿੰਦੇ ਸੀ ਬੰਦੇ ਹੁਣ ਮਸ਼ੀਨਰੀ ਤੇ ਰਹਿਦਾ ਤੇ ਆਪਾਂ ਬੰਦ ਹੋਏ ਰਹਿੰਦੇ ਗੱਡੀਆਂ ਦੇ ਵਿੱਚ ਤਾਂ ਏਸੀ ਲੱਗੇ ਹੁੰਦੇ ਜਦੋਂ ਬਾਹਰ ਨਿਕਲਦੇ ਹਵਾ ਵੱਜਦੀ ਪਹਿਲਾਂ ਤੇ ਉਹਨਾਂ ਦੇ ਜਾਂਦੇ ਹੁੰਦੇ ਘੋੜਿਆਂ ਤੇ ਕੀ ਬੋਤਿਆਂ ਘੋੜਿਆਂ ਦਾ ਹੀ ਜਾਂਦੇ ਸੀ ਮੈਂ ਤਾਂ ਜਦੋਂ ਉਹਦੇ ਮਾਪੇ ਜਾਂਦੇ ਸੀ ਮੇਰਾ ਤਾਇਆ ਮੈਨੂੰ ਘੋੜੀ ਤੇ ਲੈ ਜਾਂਦਾ ਸੀ ਘੋੜੀ ਤੇ ਲੈ ਕੇ ਜਾਂਦਾ ਸੀ ਮੇਰਾ ਤਾਇਆ ਲੈ ਕੇ ਜਾਂਦਾ ਸੀ ਬਾਪੂ ਨਹੀਂ ਸੀ ਆਉਂਦਾ ਹਾਂ ਕਿਵੇਂ ਦਾ ਫੀਲ ਹੁੰਦਾ ਉਹ ਬਹੁਤ ਸੋਹਣਾ ਤਾਂ ਘੋੜੀ ਤੇ ਮੈਂ ਬਹਿ ਜਾਣਾ ਮਗਰਲੇ ਪਾਸੇ ਤਾਇਆ ਨੇ ਮੇਰੇ ਨੇ ਲਗਾਮ ਫੜ ਲੈਣਾ ਤੇ ਘੋੜੀ ਤੇ ਬਹਿ ਜਾਣਾ ਤੇ ਅੱਜ ਕਿਵੇਂ ਦਾ ਫੀਲ ਹੋਇਆ ਅੱਜ ਤਾਂ ਮੈਨੂੰ ਬੜਾ ਹੀ ਸੋਹਣਾ ਮੇਰਾ ਬੜਾ ਹੀ ਮਨ ਖੋਲ ਗਿਆ ਆਏ ਹਾਏ ਚੱਲ ਤੂੰ ਖੁਸ਼ ਹੋਣੀ ਚਾਹੀਦੀ ਹਾਂ ਹਾਂ ਚੱਲ ਚੰਗਾ ਜ਼ਿੰਦਗੀ ਚਾਹੀਦੀ ਤੁਹਾਡੀਆਂ ਨਵੀਆਂ ਜ਼ਿੰਦਗੀਆਂ ਚਾਹੀਦੀਆਂ ਤੇਰੇ ਨਾਲ ਸਾਡੀ ਜ਼ਿੰਦਗੀ ਲਵ ਯੂ ਲਵ ਯੂ ਟੂ ਬੇਬੇ ਨੂੰ ਨਾ ਮੋਟਰਸਾਈਕਲ ਤੇ ਬਿਠਾਉਣਾ ਨਹੀਂ ਬੇਬੇ ਜੈਦ ਬਹੁਤ ਕਰ ਕੱਲ ਦੀ ਜਦੋਂ ਦਾ ਲੈ ਕੇ ਆਂਦਾ ਹਰਮਨ ਮੈਂ ਮੋਟਰਸਾਈਕਲ ਤੇ ਹੂਟਾ ਕੱਢ ਕੇ ਆਉਣਾ ਹੂਟਾ ਲੈ ਕੇ ਗੱਡੀ ਜੇ ਤਾਂ ਜਾਈ ਜਾਈਦਾ ਜਾਂ ਕਦੇ ਸਪਾਰ ਵੀ ਕਦੇ ਬਹਿ ਗਏ ਕਦੇ ਸੇ ਨਹੀਂ ਬੇਬੇ ਤੇ ਪਹਿਲਾਂ ਕਹਿੰਦੇ ਮੈਂ ਹੂਟਾ ਹੀ ਕੱਢਣਾ ਤੇ ਇੱਥੇ ਆ ਕੇ ਕਹਿੰਦੇ ਮੈਂ ਚਲਾਉਣਾ ਆ ਤੇ ਹੋਰ ਚਲਾਉਣਾ ਨਹੀਂਗਾ ਸਿੱਖਣਾ ਨਹੀਂਗਾ ਫਿਰ ਮੱਕੀ ਤੇ ਕੱਲੀ ਰੋਟੀ ਟੁੱਕ ਵੀ ਲੈ ਜਾਣਾ ਪੈਂਦਾ ਖੇਤ ਲੈ ਆਇਆ ਕਰ ਕੱਲ ਮੋਟਰਸਾਈਕਲ ਤੇ ਆ ਕਰ ਮੋਟਰਸਾਈਕਲ ਤੇ ਆ ਜਾ ਹਾਰ ਲੈ ਦੇ ਹੋਰ ਦੂਮ ਬਣਾ ਲਿਆ ਕਰਨਾ ਬੇਬੇ ਚੱਲ ਮੂਹਰੇ ਟੰਗ ਲਿਆ ਕਰੂੰਗੀ ਚੱਲ ਮਾਂ ਪਾਸੇ ਬਣਾ ਲੈਨੇ ਰੋਟੀ ਟੰਗਣ ਵਾਲਾ ਚੱਲੀਏ ਘਰੇ ਕਿ ਇੱਥੇ ਚੱਲ ਚੱਲੀਏ ਹੁਣ ਰੋਟੀ ਖਾਣੀ ਹੈ ਨਾ ਰੋਟੀ ਰੋਟੀ ਖਾਧੀ ਹੁੰਦੀ ਤਾਂ ਫਿਰ ਜਾਣਾ ਹੀ ਨਹੀਂ ਸੀਗਾ ਬੇਬੇ ਦਾ ਫਿਰ ਜੀ ਨਹੀਂ ਕਰਨਾ ਯਾਰ ਇੱਕ ਛੋਟੀ ਜਿਹੀ ਨਾ ਗੱਲ ਕਰਨੀ ਛੋਟੀ ਜਿਹੀ ਬੇਨਤੀ ਕਰਨੀ ਜਿਵੇਂ ਆਪਣੇ ਮਾਂ ਪਿਓ ਹੋ ਗਏ ਆਪਣੇ ਬੇਬੇ ਬਾਪੂ ਹੋ ਗਏ ਇਹ ਆਪਣੇ ਘਰ ਦਾ ਗਹਿਣਾ ਨੇ ਇਹਨਾਂ ਨੂੰ ਗਹਿਣਾ ਸਮਝਿਆ ਕਰੋ ਬਜ਼ੁਰਗਾਂ ਨੂੰ ਨਾ ਕਿ ਘਰ ਦਾ ਤਾਲਾ ਕਿ ਘਰੇ ਛੱਡ ਕੇ ਘਰੇ ਰਾਖੀ ਰੱਖਿਆ ਕਰਨਗੇ ਇਹਨਾਂ ਨੂੰ ਨਾ ਤੁਸੀਂ ਘੁਮਾਉਂਦੇ ਫਿਰਦੇ ਰਿਹਾ ਕਰੋ ਇਹ ਨਿੱਕੀਆਂ ਨਿੱਕੀਆਂ ਹੀ ਖੁਸ਼ੀਆਂ ਬੜੀਆਂ ਵੱਡੀਆਂ ਹੁੰਦੀਆਂ ਇਹਨਾਂ ਲਈ ਕਿਉਂਕਿ ਨਾ ਬਜ਼ੁਰਗਾਂ ਨੂੰ ਨਾ ਪੈਸਿਆਂ ਦੀ ਲੋੜ ਹੁੰਦੀ ਆ ਨਾ ਕਿਸੇ ਹੋਰ ਚੀਜ਼ ਦੀ ਲੋੜ ਹੁੰਦੀ ਆ ਇਹਨਾਂ ਨੂੰ ਚਾਹੀਦਾ ਹੁੰਦਾ ਕਿ ਸਿਰਫ ਟਾਈਮ
ਟਾਈਮ ਦਿੰਦਾ ਰਹੇ ਬੇਬੇ ਮੈਨੂੰ ਕਹੋਗੇ ਮੈਨੂੰ ਬਹੁਤ ਹੋਰ ਕੁਝ ਨਹੀਂ ਚਾਹੀਦਾ ਮੇਰੇ ਕੋਲੇ ਬਹਿ ਜਾ ਮੇਰੇ ਲਈ ਇਹੀ ਚੀਜ਼ ਬਹੁਤ ਅੱਜ ਜੇ ਮੈਂ ਬੇਬੇ ਨੂੰ ਲੈ ਗਿਆ ਤਾਂ ਬੇਬੇ ਕਹਿੰਦੀ ਮੈਂ ਮੋਟਰਸਾਈਕਲ ਚਲਾਉਣਾ ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਹੀ ਇਹਨਾਂ ਲਈ ਬੜੀਆਂ ਵੱਡੀਆਂ ਹੁੰਦੀਆਂ ਹਨਾ ਬੇਬੇ ਜਿਉਂਦਾ ਰਹੇ ਮੇਰਾ ਪੁੱਤਰ ਜਿਹੜਾ ਮੈਨੂੰ ਬਾਹਰ ਅੰਦਰ ਘੁਮਾਉਣ ਵਾਸਤੇ ਲਿਜਾਂਦਾ ਜਿਉਂਦਾ ਰਹੇ ਹਰਮਨ ਬੇਬੇ ਜੇ ਤੈਨੂੰ ਨਹੀਂ ਘੁਮਾਉਣਾ ਫਰਾਉਣਾ ਤੇ ਹੋਰ ਕਿਹਨੂੰ ਲੈ ਕੇ ਜਾਣਾ ਖੁਸ਼ੀਆਂ ਵਿਖਾਉਂਦਾ ਮੈਨੂੰ ਬਾਹਰ ਲਈਆਂ ਚੰਡੀਗੜ੍ਹ ਗਏ ਸੀ ਆਪਣੇ ਘਰੇ ਬਜ਼ੁਰਗ ਹੋਵੇ ਆਪਾਂ ਚੱਲ ਛੱਡ ਖੇੜਾ ਯਾਰ ਕਿੱਥੇ ਖੇਚਲ ਤੁਹਾਡੇ ਮਨ ਚ ਵੀ ਵਿਚਾਰ ਆਇਆ ਹੋਣਾ ਕਿ ਅਸੀਂ ਆਪਦੇ ਬਜ਼ੁਰਗਾਂ ਨੂੰ ਲੈ ਕੇ ਜਾਈਏ ਕੱਲਾ ਵਿਚਾਰ ਨੀ ਆਉਣਾ ਚਾਹੀਦਾ ਲੈ ਕੇ ਵੀ ਜਾਣਾ ਜਿੱਥੇ ਦਿਲ ਹੁਣ ਮੋਟਰਸਾਈਕਲ ਚਲਾਇਆ ਤੁਹਾਡੇ ਵੇਖ ਕੇ ਆਇਆ ਯਾਰ ਮੈਂ ਵੀ ਆਪਦੇ ਬੇਬੇ ਬਾਪੂ ਨੂੰ ਲੈ ਕੇ ਜਾਵਾਂ ਲੈ ਕੇ ਜਾਓ ਘੁਮਾਓ ਫਰਾਓ ਹੱਸਣ ਖੇਡਣਗੇ ਇਹਨਾਂ ਦੀ ਉਮਰ ਵੱਧਦੀ ਆ ਤੇ ਘੁਮਾਉਣ ਦੇ ਨਾਲ ਨਾਲ ਤੁਸੀਂ ਚੈਨਲ ਨੂੰ ਲਾਈਕ ਸ਼ੇਅਰ ਤੇ ਕਮੈਂਟ ਵੀ ਕਰਨਾ ਬੇਬੇ ਕਹਿ ਕਰ ਦੋ ਜੇ ਨਾ ਕੀਤਾ ਫੇਰ ਰਿਸ਼ਤੇ